ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਸੁਖਵਿੰਦਰ ਸਿੰਘ ਗਿੱਲ। ਜਿਹੜੇ ਵੀ ਮੇਰੇ ਭੈਣ ਭਰਾਵਾਂ ਨੂੰ ਠੰਡ ਲੱਗਣ ਕਾਰਨ ਬਹੁਤ ਜਲਦੀ ਸਰਦੀ ਜ਼ੁਕਾਮ ਦੀ ਸ਼ਿਕਾਇਤ ਹੋ ਜਾਂਦੀ ਹੈ, ਉਹਨਾਂ ਲਈ ਇੱਕ ਬਹੁਤ ਵਧੀਆ ਮੈਂ ਘਰੇਲੂ ਨੁਸਖਾ ਦੱਸਣ ਲੱਗਿਆ। 50 ਗ੍ਰਾਮ ਪੁੱਠਕੰਡਾ, 5 ਗ੍ਰਾਮ ਵੱਡੀ ਇਲਾਇਚੀ ਦੇ ਬੀਜ ਲੈ ਕੇ ਤੁਸੀਂ ਇਹਨੂੰ ਤਵੇ ਦੇ ਉੱਤੇ ਚੰਗੀ ਤਰ੍ਹਾਂ ਭੁੰਨ ਕੇ ਇੱਕ ਤਰ੍ਹਾਂ ਦੀ ਭਸਮ ਜੀ ਬਣਾ ਲਿਓ ਅਤੇ ਇਹਦੇ ਵਿੱਚ ਅੱਧਾ ਚਮਚਾ ਕਾਲੇ ਨਮਕ ਦਾ ਮਿਲਾ ਕੇ ਰੱਖ ਲਿਓ। ਜਦੋਂ ਵੀ ਸਰਦੀ ਜ਼ੁਕਾਮ ਦੀ ਸ਼ਿਕਾਇਤ ਹੁੰਦੀ ਹੈ, ਅੱਧਾ ਚਮਚਾ ਦਵਾਈ ਦਾ ਲੈ ਕੇ ਵਿੱਚ ਚਮਚਾ ਡੇਢ ਚਮਚਾ ਵਧੀਆ ਸ਼ਹਿਦ ਦਾ ਮਿਲਾ ਕੇ ਲੈ ਲੈਣਾ ਅਤੇ ਉੱਤੇ ਦੀ ਕੋਸਾ ਜਿਹਾ ਗਰਮ ਪਾਣੀ ਪੀ ਲੈਣਾ। ਬਹੁਤ ਵਧੀਆ ਫਾਰਮੂਲਾ ਅਤੇ ਬਹੁਤ ਜਲਦੀ ਤੁਹਾਨੂੰ ਸਰਦੀ ਜ਼ੁਕਾਮ ਤੋਂ ਰਾਹਤ ਦੇਵੇਗਾ। ਧੰਨਵਾਦ।